ਸਬਸਕ੍ਰਾਈਬ ਕਰੋ ਚੜ੍ਹਦੀਕਲਾ ਟਾਈਮ ਟੀਵੀ ਨੂੰ ਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪੰਜਾਬੀ ਖਬਰਾਂ ਦੇ ਇਸ ਬੁਲਟਿਨ 'ਚ। ਮੈਂ ਤੁਹਾਡੇ ਨਾਲ ਰਮਨ ਬਾਜਵਾ। ਬੁਲਟਿਨ ਦਾ ਆਗਾਜ਼ ਕਰਾਂਗੇ ਪਰ ਸਭ ਤੋਂ ਪਹਿਲੇ ਇੱਕ ਨਜ਼ਰ ਮਾਰ ਲੈਂਦੇ ਹੁਣ ਤੱਕ ਦੀਆਂ ਖਾਸ ਖਬਰਾਂ ਤੇ। ਸ਼੍ਰੀਲੰਕਾ ਦੇ ਰਾਸ਼ਟਰਪਤੀ ਗੋਟਬਾ ਰਾਜਪਕਸ਼ੇ ਨੇ ਭਾਰਤ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੀਤੀ ਮੁਲਾਕਾਤ। ਸਾਂਝੀ ਪ੍ਰੈਸ ਕਾਨਫਰੰਸ ਵਿਚ ਕਿਹਾ ਅੱਤਵਾਦ ਵਿਰੋਧ ਜੰਗ ਵਿਚ ਭਾਰਤ ਦਾ ਸ਼੍ਰੀਲੰਕਾ ਨੂੰ ਅਟਲ ਸਮਰਥਨ। ਭਾਜਪਾ ਸੰਸਦ ਮੈਂਬਰ ਪ੍ਰਗਿਆ ਸਿੰਘ ਠਾਕੁਰ ਨੇ ਲੋਕ ਸਭਾ ਵਿਚ ਆਪਣੀ ਵਿਵਾਦਪੂਰਨ ਟਿੱਪਣੀ ਨੂੰ ਲੈ ਕੇ ਮੁੜ ਮੰਗੀ ਮੁਆਫ਼ੀ। ਵਿਰੋਧੀ ਦਲਾਂ ਨੇ ਪ੍ਰਗਿਆ ਸਿੰਘ ਠਾਕੁਰ ਤੋਂ ਬਿਨਾਂ ਸ਼ਰਤ ਮੁਆਫ਼ੀ ਮੰਗਣ ਦੀ ਕੀਤੀ ਸੀ ਮੰਗ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਨੂੰ ਕੀਤੀ ਅਪੀਲ। ਪੰਜਾਬ ਵਿਚ ਲਾਇਸੈਂਸੀ ਹਥਿਆਰਾਂ ਦੀ ਗਿਣਤੀ ਨੂੰ 3 ਤੋਂ ਘਟਾ ਕੇ 1 ਨਾ ਕੀਤਾ ਜਾਏ। ਪੀਐਮ ਨੂੰ ਲਿਖੀ ਚਿੱਠੀ। ਬੁਲਟਿਨ ਦਾ ਆਗਾਜ਼ ਕਰ ਲੈਂਦੇ ਹਾਂ। ਸ਼੍ਰੀਲੰਕਾ ਦੇ ਰਾਸ਼ਟਰਪਤੀ ਗੋਟਬਾ ਰਾਜਪਕਸ਼ੇ ਨੇ ਭਾਰਤ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਂਝੀ ਪ੍ਰੈਸ ਕਾਨਫਰੰਸ ਵਿਚ ਕਿਹਾ ਕਿ ਅੱਤਵਾਦ ਵਿਰੋਧ ਜੰਗ ਵਿਚ ਭਾਰਤ ਦਾ ਸ਼੍ਰੀਲੰਕਾ ਨੂੰ ਅਟਲ ਸਮਰਥਨ ਹੈ। ਪੀਐਮ ਮੋਦੀ ਨੇ ਕਿਹਾ ਕਿ ਇਹ ਸੁਭਾਵਿਕ ਹੈ ਕਿ ਅਸੀਂ ਇਕ ਦੂਜੇ ਦੀ ਸੁਰੱਖਿਆ ਅਤੇ ਚਿੰਤਾਵਾਂ ਨੂੰ ਲੈ ਕੇ ਸੰਵੇਦਨਸ਼ੀਲ ਰਹੀਏ। ਉਨ੍ਹਾਂ ਨੇ ਕਿਹਾ ਕਿ ਭਾਰਤ ਨੇ ਹਮੇਸ਼ਾ ਅੱਤਵਾਦ ਦਾ ਵਿਰੋਧ ਕੀਤਾ ਹੈ, ਇਸ ਲਈ ਹਮੇਸ਼ਾ ਕੌਮਾਂਤਰੀ ਭਾਈਚਾਰੇ ਤੋਂ ਕਾਰਵਾਈ ਦੀ ਆਸ ਕੀਤੀ ਹੈ। ਇਸ ਸਾਲ ਈਸਟਰ ਮੌਕੇ ਅੱਤਵਾਦੀਆਂ ਨੇ ਪੂਰੀ ਮਨੁੱਖਤਾ ਤੇ ਹਮਲਾ ਕੀਤਾ। ਅੱਤਵਾਦ ਵਿਰੁੱਧ ਲੜਾਈ ਵਿਚ ਭਾਰਤ ਦਾ ਸਹਿਯੋਗ ਜ਼ਾਹਿਰ ਕਰਨ ਲਈ ਮੈਂ ਸ਼੍ਰੀਲੰਕਾ ਗਿਆ ਸੀ। ਭਾਜਪਾ ਸੰਸਦ ਮੈਂਬਰ ਪ੍ਰਗਿਆ ਸਿੰਘ ਠਾਕੁਰ ਨੇ ਲੋਕ ਸਭਾ ਵਿਚ ਆਪਣੀ ਵਿਵਾਦਪੂਰਨ ਟਿੱਪਣੀ ਤੇ ਵਿਰੋਧੀ ਦਲਾਂ ਦੇ ਬਿਨਾਂ ਸ਼ਰਤ ਮੁਆਫ਼ੀ ਮੰਗਣ ਤੇ ਜ਼ੋਰ ਦੇਣ ਤੋਂ ਬਾਅਦ ਸ਼ੁੱਕਰਵਾਰ ਨੂੰ ਸੰਸਦ ਵਿਚ ਮੁੜ ਬਿਆਨ ਦਿੱਤਾ ਤੇ ਕਿਹਾ ਕਿ ਉਨ੍ਹਾਂ ਨੇ ਨਾਥੂਰਾਮ ਗੋਡਸੇ ਨੂੰ ਦੇਸ਼ ਭਗਤ ਨਹੀਂ ਕਿਹਾ ਸੀ, ਪਰ ਫਿਰ ਵੀ ਕਿਸੇ ਨੂੰ ਠੇਸ ਪਹੁੰਚਦੀ ਹੋਵੇ ਤਾਂ ਮੁਆਫ਼ੀ ਚਾਹੁੰਦੀ ਹੈ। ਭੋਪਾਲ ਤੋਂ ਲੋਕ ਸਭਾ ਮੈਂਬਰ ਪ੍ਰਗਿਆ ਸਿੰਘ ਠਾਕੁਰ ਦੀ ਬੁੱਧਵਾਰ ਨੂੰ ਲੋਕ ਸਭਾ ਵਿਚ ਕੀਤੀ ਗਈ ਟਿੱਪਣੀ ਨੂੰ ਲੈ ਕੇ ਉਨ੍ਹਾਂ ਤੋਂ ਮੁਆਫ਼ੀ ਮੰਗਣ ਦੀ ਮੰਗ ਕਰਦੇ ਹੋਏ ਵਿਰੋਧੀ ਮੈਂਬਰਾਂ ਨੇ ਸ਼ੁੱਕਰਵਾਰ ਨੂੰ ਸਦਨ ਵਿਚ ਭਾਰੀ ਹੰਗਾਮਾ ਕੀਤਾ। ਇਸ ਤੋਂ ਪਹਿਲਾਂ ਪ੍ਰਗਿਆ ਨੇ ਸਿਫਰ ਕਾਲ ਦੌਰਾਨ ਇਸ ਵਿਸ਼ੇ ਤੇ ਸਦਨ ਵਿਚ ਮੁਆਫ਼ੀ ਮੰਗੀ ਸੀ ਅਤੇ ਨਾਲ ਹੀ ਕਿਹਾ ਕਿ ਉਨ੍ਹਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਹਾਲਾਂਕਿ ਪ੍ਰਗਿਆ ਸਿੰਘ ਠਾਕੁਰ ਦੇ ਮੁਆਫ਼ੀ ਵਾਲੇ ਬਿਆਨ ਤੇ ਵਿਰੋਧੀ ਦਲ ਸੰਤੁਸ਼ਟ ਨਹੀਂ ਹੋਏ ਅਤੇ ਬਿਨਾਂ ਸ਼ਰਤ ਮੁਆਫ਼ੀ ਦੀ ਮੰਗ ਤੇ ਅੜੇ ਰਹੇ। ਲੋਕ ਸਭਾ ਸਪੀਕਰ ਬਿਰਲਾ ਨੇ ਇਸ ਵਿਸ਼ੇ ਦਾ ਹੱਲ ਕੱਢਣ ਲਈ ਦੁਪਹਿਰ ਦੇ ਖਾਣੇ ਵਿਚ ਸਾਰੇ ਦਲਾਂ ਦੇ ਨੇਤਾਵਾਂ ਦੀ ਬੈਠਕ ਬੁਲਾਈ ਸੀ। ਦੁਪਹਿਰ ਦੇ ਖਾਣੇ ਤੋਂ ਬਾਅਦ ਬੈਠਕ ਸ਼ੁਰੂ ਹੋਣ ਤੇ ਭਾਜਪਾ ਮੈਂਬਰ ਪ੍ਰਗਿਆ ਸਿੰਘ ਠਾਕੁਰ ਨੇ ਮੁੜ ਬਿਆਨ ਦਿੱਤਾ। ਉਨ੍ਹਾਂ ਨੇ ਕਿਹਾ ਕਿ ਮੈਂ 27 ਨਵੰਬਰ ਨੂੰ SPG ਬਿੱਲ ਤੇ ਚਰਚਾ ਦੌਰਾਨ ਨਾਥੂਰਾਮ ਗੋਡਸੇ ਨੂੰ ਦੇਸ਼ ਭਗਤ ਨਹੀਂ ਕਿਹਾ, ਨਾ ਹੀ ਨਹੀਂ ਲਿਆ, ਫਿਰ ਵੀ ਕਿਸੇ ਨੂੰ ਠੇਸ ਪਹੁੰਚਦੀ ਹੋਵੇ ਤਾਂ ਮੈਂ ਮੁਆਫ਼ੀ ਮਚਾਉਂਦੀ ਹੈ। ਇਸ ਤੋਂ ਬਾਅਦ ਸਦਨ ਦੀ ਬੈਠਕ ਸਹੀ ਰੂਪ ਨਾਲ ਅੱਗੇ ਵਧੀ ਅਤੇ ਸਿਫਰ ਕਾਲ ਨੂੰ ਲਿਆ ਗਿਆ। ਰੁਕਾਲੇ ਪੰਜਾਬ ਵੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਨੂੰ ਅਪੀਲ ਕੀਤੀ ਹੈ ਕਿ ਸੂਬੇ ਦੇ ਸੰਵੇਦਨਸ਼ੀਲ ਸਥਾਨਾਂ ਤੇ ਇਤਿਹਾਸ ਦੇ ਮੱਦੇਨਜ਼ਰ ਪੰਜਾਬ ਵਿਚ ਲਾਇਸੈਂਸੀ ਹਥਿਆਰਾਂ ਦੀ ਗਿਣਤੀ ਨੂੰ 3 ਤੋਂ ਘਟਾ ਕੇ 1 ਨਾ ਕੀਤਾ ਜਾਏ। ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਆਰਮਸ ਐਕਟ 1959 ਵਿਚ ਸੋਧ ਕਰਨ ਲਈ ਕੇਂਦਰੀ ਗ੍ਰਹਿ ਮੰਤਰਾਲੇ ਦੇ ਪ੍ਰਸਤਾਵ ਦੀ ਸਮੀਖਿਆ ਦੀ ਮੰਗ ਕੀਤੀ ਹੈ। ਇਸ ਨਾਲ ਇੱਕ ਲਾਇਸੈਂਸ ਦੇ ਹਥਿਆਰਾਂ ਦੀ ਗਿਣਤੀ 3 ਤੋਂ 1 ਕਰਨ ਦੀ ਗੱਲ ਕੀਤੀ ਗਈ ਹੈ। ਹਾਲਾਂਕਿ ਉਨ੍ਹਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇ ਕੁਝ ਸੂਬੇ ਹਥਿਆਰਾਂ ਦੀ ਗਿਣਤੀ ਨੂੰ ਘੱਟ ਕਰਨ ਦੇ ਚਾਹਵਾਨ ਨੇ ਤਾਂ ਉਨ੍ਹਾਂ ਨੂੰ ਦੂਜੇ ਸੂਬਿਆਂ ਨਾਲ ਪੱਖਪਾਤ ਕੀਤੇ ਬਿਨਾਂ ਅਜਿਹਾ ਕਰਨ ਦੀ ਆਗਿਆ ਦਿੱਤੀ ਜਾ ਸਕਦੀ ਹੈ। ਇੱਥੇ ਦੱਸ ਦਈਏ ਕਿ ਦੇਸ਼ ਵਿਚ ਤੇਜ਼ੀ ਨਾਲ ਵੱਧ ਰਹੇ ਗਨ ਕਲਚਰ ਨੂੰ ਰੋਕਣ ਲਈ ਕੇਂਦਰ ਸਰਕਾਰ ਗੈਰ ਕਾਨੂੰਨੀ ਹਥਿਆਰ ਐਕਟ ਵਿਚ ਸੋਧ ਲੈ ਕੇ ਆ ਰਹੀ ਹੈ। ਇਸ ਤਹਿਤ ਗੈਰ ਕਾਨੂੰਨੀ ਹਥਿਆਰ ਮਾਮਲਿਆਂ ਵਿਚ ਉਮਰ ਕੈਦ ਤੱਕ ਦੀ ਸਜ਼ਾ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੈਬਨਿਟ ਨੇ ਬਿੱਲ ਪਾਸ ਕਰ ਦਿੱਤਾ ਤਾਂ ਸੰਸਦ ਇਜਲਾਸ ਵਿਚ ਸਰਕਾਰ ਇਸ ਨੂੰ ਪੇਸ਼ ਕਰਨ ਜਾ ਰਹੀ ਹੈ। ਨਵੇਂ ਕਾਨੂੰਨ ਤਹਿਤ ਆਮ ਆਦਮੀ ਨੂੰ ਹਥਿਆਰ ਰੱਖਣ ਦੀ ਗਿਣਤੀ ਵਿਚ ਵੀ ਕਮੀ ਕੀਤੀ ਗਈ ਹੈ ਅਤੇ ਹਥਿਆਰ ਲਾਇਸੈਂਸ ਰੀਨਿਊ ਕਰਨ ਦਾ ਸਮਾਂ ਵੀ 3 ਸਾਲ ਤੋਂ 5 ਸਾਲ ਕੀਤਾ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੰਤਰਰਾਸ਼ਟਰੀ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਵਿਚ ਪਾਕਿਸਤਾਨ ਦੀ ਟੀਮ ਵੀ ਹਿੱਸਾ ਲਏਗੀ। ਇਸ ਲਈ ਪੰਜਾਬ ਸਰਕਾਰ ਨੇ ਭਾਰਤ ਸਰਕਾਰ ਤੋਂ ਇਜਾਜ਼ਤ ਮੰਗੀ ਹੈ। ਪੰਜਾਬ ਦੇ ਖੇਡ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਨੇ ਦੱਸਿਆ ਕਿ 1 ਤੋਂ ਲੈ ਕੇ 10 ਦਸੰਬਰ ਤੱਕ ਟੂਰਨਾਮੈਂਟ ਕਰਵਾਏ ਜਾਣਗੇ। ਇਹ ਮੈਚ ਪੰਜਾਬ ਦੇ ਵੱਖ ਵੱਖ ਥਾਵਾਂ ਤੇ ਹੋਣਗੇ। ਇਸ ਟੂਰਨਾਮੈਂਟ ਦੀ ਓਪਨਿੰਗ ਸੁਲਤਾਨਪੁਰ ਲੋਧੀ ਵਿਚ ਹੋਏਗੀ, ਜਦਕਿ ਕਲੋਜ਼ਿੰਗ ਸੈਰੇਮਨੀ ਡੇਰਾ ਬਾਬਾ ਨਾਨਕ ਵਿਚ ਹੋਏਗੀ। ਇਸ ਤੋਂ ਇਲਾਵਾ ਸੋਢੀ ਨੇ ਕਿਹਾ ਕਿ 3 ਦਸੰਬਰ ਨੂੰ ਅੰਮ੍ਰਿਤਸਰ ਵਿਚ ਮੈਚ ਹੋਏਗਾ, 4 ਦਸੰਬਰ ਨੂੰ ਗੁਰੂ ਹਰ ਸਹਾਈ, 5 ਦਸੰਬਰ ਨੂੰ ਬਠਿੰਡਾ, 5 ਦਸੰਬਰ ਨੂੰ ਹੀ ਪਟਿਆਲਾ, 8 ਦਸੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਚ ਮੈਚ ਕਰਵਾਏ ਜਾਣਗੇ। ਮੰਤਰੀ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿਚ ਭਾਰਤ, ਇੰਗਲੈਂਡ, ਕੈਨੇਡਾ, USA, ਪਾਕਿਸਤਾਨ, ਆਸਟ੍ਰੇਲੀਆ, ਨਿਊਜ਼ੀਲੈਂਡ, ਸ੍ਰੀਲੰਕਾ, ਕੀਨੀਆ ਆਦਿ ਦੇਸ਼ਾਂ ਦੀ ਟੀਮਾਂ ਹਿੱਸਾ ਲੈਣਗੀਆਂ। ਉਧਰ ਪਾਕਿਸਤਾਨ ਦੀ ਟੀਮ ਬਾਰੇ ਜਲਦੀ ਹੀ ਫੈਸਲਾ ਲਿਆ ਜਾਏਗਾ। ਮੰਤਰੀ ਨੇ ਦੱਸਿਆ ਕਿ ਖੇਡ ਤੋਂ ਪਹਿਲਾਂ ਸਾਰੇ ਖਿਡਾਰੀਆਂ ਦਾ ਡੋਪ ਟੈਸਟ ਵੀ ਕਰਵਾਇਆ ਜਾਏਗਾ ਤਾਂ ਜੋ ਪਤਾ ਲੱਗ ਸਕੇ ਕਿ ਕੋਈ ਖਿਡਾਰੀ ਨਸ਼ਾ ਕਰਦਾ ਹੈ ਜਾਂ ਨਹੀਂ।
इस दे नाल ही राणा सोढी ने दसा कि टूरनामेंट विच जितण वाली पहली टीम नू 25 लाख रुपए, दूजी टीम नू 15 लाख रुपए अते तीजी टीम नू 10 लाख रुपए दिते जाणगे। स्पोर्ट्स डिपार्टमेंट ने एक इंटरनेशनल कबड्डी मैच टूरनामेंट जिहड़ा हैगा है वह कराउण दी व्योंत रखी सीगी, जिहदे च 9 कंट्रीज़ दी पार्टिसिपेशन कन्फर्मेशन हो गई सी और टीमां जिहड़ियां ने वह सिलेक्ट हो चुकियां ने। उन्हां चों पहली टीम आस्ट्रेलिया दी ऑलरेडी जलंधर विखे पहुँच चुकी है और दूसरियां टीमां जिहड़ियां ने वह एक अद्धे दिन च पहुँचणगियां। और क्योंकि गुरु नानक देव साहब ने ट्रैवल बहुत किया सीगा और उस चीज़ नूं भी मद्देनज़र रखते हुए कि उन्हां दा जिहड़ा पैगाम है, उन्हां दा जिहड़ा मैसेज है भाईचारे दा और आपसदारी दा, वह दूर दूर दे देशां तक जावे। और वह पहली तरीक नूं इनागुरेशन होएगी सुल्तानपुर लोधी साहब तो, और उत्थे ओपनिंग सैरेमनी होएगी और ये 10 तरीक तक मैचेस डिफरेंट प्लेसिस से चलनगे। तुसी नोट कर सकते हो कि 1 तरीक नूं गुरु नानक स्टेडियम सुल्तानपुर लोधी उद्घाटन समारोह, 3 तरीक नूं गुरु नानक स्टेडियम अमृतसर साहब, 4 तरीक नूं गुरु रामदास स्पोर्ट्स स्टेडियम गुरु हर साहिब डिस्ट्रिक्ट फिरोजपुर, 5 तरीक नूं स्पोर्ट्स स्टेडियम बठिंडा, 6 तरीक नूं पोलो ग्राउंड पटियाला, 8 तरीक नूं चरण गंगा स्टेडियम श्री आनंदपुर साहब, 10 तरीक नूं इहदी क्लोजिंग सैरेमनी मुख्यमंत्री जी जिहदे च मुख मेहमान होणगे शहीद भगत सिंह स्टेडियम डेरा बाबा नानक गुरदासपुर विखे, ये प्रोग्राम जिहड़ा है ਲਿਖਿਆ ਗਿਆ ਹੈ। ਅੰਤਰਰਾਸ਼ਟਰੀ ਕਬੱਡੀ ਟੂਰਨਾਮੈਂਟ ਦੇ ਮੱਦੇਨਜ਼ਰ ਅੰਮ੍ਰਿਤਸਰ ਵਿੱਚ ਹੋਣ ਵਾਲੇ ਮੈਚ ਨੂੰ ਲੈ ਕੇ ਸਥਾਨਕ ਪ੍ਰਸ਼ਾਸਨ ਪੱਬਾਂ ਪਾ ਰਿਹਾ ਹੈ। ਜ਼ਿਲ੍ਹੇ ਦੇ ਡੀਸੀ ਸ਼ਿਵ ਦੁਲਾਰ ਸਿੰਘ ਢਿੱਲੋਂ ਨੇ ਕਿਹਾ ਕਿ ਇਸ ਦੇ 2 ਮੈਚ ਗੁਰੂ ਨਾਨਕ ਸਟੇਡੀਅਮ ਵਿੱਚ ਖੇਡੇ ਜਾਣਗੇ। ਉਹਨਾਂ ਕਿਹਾ ਕਿ ਇਹ ਮੈਚ ਲੋਕ ਮੁਫਤ ਵਿੱਚ ਵੇਖ ਸਕਣਗੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵਾਚਣ ਕੇ ਮੈਚ ਵੇਖਣ ਪਹੁੰਚਣ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਵਿੱਚ ਜੱਗੂ ਭਗਵਾਨਪੁਰੀਆ ਨੇ ਜੇਲ੍ਹ ਵਿੱਚ ਆਪਣੀ ਚੜ੍ਹਤ ਬਣਾ ਰੱਖੀ ਹੈ ਅਤੇ ਉਹ ਪੰਜਾਬ ਦੇ ਇੱਕ ਵੱਡੇ ਸਿਆਸੀ ਆਗੂ ਦੀ ਸ਼ਹਿਰ ਅਤੇ ਪੰਜਾਬ ਦੀ ਕਬੱਡੀ ਵਿੱਚ ਘੁਸਪੈਠ ਕਰ ਰਹੇ ਨੇ, ਜਿਸ ਕਾਰਨ ਫੈਡਰੇਸ਼ਨ ਵਾਲਿਆਂ ਨੇ DGP ਤੱਕ ਪਹੁੰਚ ਕੀਤੀ ਹੈ। ਜੇਲ੍ਹ 'ਚ ਬੈਠਿਆ ਇੱਕ ਗੈਂਗਸਟਰ 1000 ਤੋਂ 1500 ਕਰੋੜ ਦੀ ਕਬੱਡੀ ਦੀ ਲੀਗ ਚਲਾਉਣੀ, ਉਹਨੇ ਦੇਸ਼ ਵੀ ਲਿਖੇ ਆ ਕੈਨੇਡਾ, ਆਸਟ੍ਰੇਲੀਆ, ਅਮੈਰੀਕਾ। ਔਰ ਵੱਡੀ ਗੱਲ ਹੈ, ਗੈਂਗਸਟਰ ਥ੍ਰੈਟ ਕਰਦਾ ਲੋਕਾਂ ਨੂੰ ਔਰ ਪਲੇਅਰਸ ਨੂੰ, ਹੁਣ ਤਾਂ ਫੈਡਰੇਸ਼ਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਕਿ ਤੁਸੀਂ ਖਬਰਦਾਰ ਹੋ ਜਾਓ ਜੇ ਤੁਹਾਡੇ 'ਚੋਂ ਕੋਈ ਵਿੱਚ ਆਉਂਦਾ। ਇਹਦੇ ਖਿਲਾਫ਼ ਜੇ ਆਪਾਂ ਚਾਹੁੰਦੇ ਹਾਂ ਸੱਚਾਈ ਸਾਹਮਣੇ ਆਵੇ, ਦਾ ਮਿਨਿਸਟਰ ਹੈਜ਼ ਟੂ ਬੀ ਡਿਸਮਿਸਡ, ਕਿਉਂਕਿ ਜੱਗੂ ਮਨੂ, ਉਹਦੀ ਮਾਤਾ ਹਰਜੀਤ ਕੌਰ, ਬੱਬੂ ਸੁੱਖਾ ਰਾਜੂ ਬਲਾਕ ਸੰਮਤੀ ਮੈਂਬਰ ਕਾਂਗਰਸ ਦਾ, ਉਹਦੇ ਨੈਫਿਊਜ਼ ਕਮਲ ਅਤੇ ਮਨਜੋਦ ਇੱਕ ਬਹੁਤ ਵੱਡਾ ਰੈਕਟ ਚਲਾ ਰਹੇ ਹੈ ਔਰ ਇਹ ਰੈਕਟ ਦਾ ਅਸਲੀਅਤ ਕਦੇ ਸਾਹਮਣੇ ਨਹੀਂ ਆ ਸਕਦੀ ਜੇ ਉਹਨਾਂ ਦਾ ਬੈਠਿਆ ਸਰਪ੍ਰਸਤ ਸਰਗਨਾ ਸਾਰੇ ਮੈਟਰ 'ਤੇ ਕਵਰਅਪ 'ਤੇ ਲੱਗਿਆ ਰਹੂਗਾ। ਇਸ ਲਈ ਮਿਨਿਸਟਰ ਸ਼ੁੱਡ ਬੀ ਡਿਸਮਿਸਡ ਐਂਡ ਆਲ ਦੀਜ਼ ਇਨਵੈਸਟੀਗੇਸ਼ਨਸ ਹੈਂਡਡ ਓਵਰ ਟੂ ਇੰਡੀਪੈਂਡੈਂਟ ਏਜੰਸੀ CBI, NIA ਜਾਂ ਕਿਸੇ ਤੋਂ ਕਰਾ ਦਿਓ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇ। ਮੋਦੀ ਸਰਕਾਰ ਵੱਲੋਂ ਪੰਜਾਬ ਨੂੰ GST ਦੇ ਬਕਾਏ ਦੇ 4100 ਕਰੋੜ ਰੁਪਏ ਜਾਰੀ ਕਰਨ ਵਿੱਚ ਕੀਤੀ ਜਾ ਰਹੀ ਢਿੱਲ ਤੇ ਬੀਤੇ ਦਿਨੀ ਸੁਨੀਲ ਜਾਖੜ ਵੱਲੋਂ ਕੇਂਦਰ ਸਰਕਾਰ ਖਿਲਾਫ਼ ਧਰਨਾ ਦੇਣ ਦੀ ਧਮਕੀ ਦਾ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਮੋੜਵਾਂ ਜਵਾਬ ਦਿੱਤਾ। ਢੀਂਡਸਾ ਨੇ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਨੂੰ ਬਣਿਆ 3 ਸਾਲ ਹੋ ਗਏ ਨੇ ਪਰ ਸਰਕਾਰ ਅਜੇ ਵੀ ਆਪਣੀਆਂ ਕਮੀਆਂ ਲੁਕਾਉਣ ਲਈ ਕੇਂਦਰ ਜਾਂ ਫਿਰ ਪਿਛਲੀ ਅਕਾਲੀ ਭਾਜਪਾ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਣ ਵਿੱਚ ਲੱਗੀ ਹੋਈ ਹੈ। ਉਹਨੇ ਕਿਹਾ ਕਿ ਜੇਕਰ ਸੁਨੀਲ ਜਾਖੜ ਪੰਜਾਬ ਦੇ ਭਲੇ ਦੀ ਗੱਲ ਸੋਚਦੇ ਨੇ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਸਰਕਾਰ ਖਿਲਾਫ਼ ਧਰਨਾ ਦੇਣਾ ਚਾਹੀਦਾ। ਇੱਥੇ ਦੱਸ ਦਈਏ ਕਿ ਮੋਦੀ ਸਰਕਾਰ ਵੱਲੋਂ ਪੰਜਾਬ ਨੂੰ GST ਦੇ ਬਕਾਏ ਦੇ 4100 ਕਰੋੜ ਰੁਪਏ ਜਾਰੀ ਕਰਨ ਵਿੱਚ ਕੀਤੀ ਜਾ ਰਹੀ ਢਿੱਲ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਕੇਂਦਰ ਦੀ ਤਿੱਖੀ ਨੁਕਤਾਚੀਨੀ ਕੀਤੀ ਹੈ। ਉਹਨਾਂ ਕਿਹਾ ਸੀ ਕਿ ਕੇਂਦਰ ਸਰਕਾਰ ਪੰਜਾਬ ਨਾਲ ਮਤਰੇਆ ਸਲੂਕ ਬੰਦ ਕਰੇ ਅਤੇ ਤੁਰੰਤ ਸੂਬੇ ਦਾ ਕੇਂਦਰੀ GST ਵਿੱਚ ਬਣਦਾ ਹਿੱਸਾ ਜਾਰੀ ਕੀਤਾ ਜਾਏ। ਬੜੀ ਦੁੱਖ ਦੀ ਗੱਲ ਹੈ ਵੀ ਅੱਜ 3 ਸਾਲ ਹੋਣ ਵਾਲੇ ਹੈ ਸਰਕਾਰ ਬਣਨ ਨੂੰ, ਬਣੀ ਨੂੰ, ਅਤੇ ਅੱਜ ਵੀ ਸਰਕਾਰ ਆਪਣੀਆਂ ਕਮੀਆਂ, ਆਪਣੀਆਂ ਫੇਲੀਅਰਸ ਨੂੰ ਐਡਰੈਸ ਕਰਨ ਦੀ ਬਜਾਏ ਜਾਂ ਤਾਂ
पिछली श्रोमणी अकाली दल की भाजपा की सरकार नू या केंद्र की सरकार नू सारिया जी चीज़ लई ब्लेम करने लगी हुई हुई है जिहड़ा आपदी इन्हां कमियां नू एक्सैप्ट करन दी बजाए उन्हां विच कमियां नू दूर करन दी बजाए वो इहे जे हथकंडे वरत रहे ने। जाखड़ साहब कहिंदे है वी असीं धरना देवांगे। मैं समझदा पहलां तां उन्हां नू अखलाकी तौर ते जे ਉਹ ਵਾਕਈ ਪੰਜਾਬ ਦੇ ਭਲੇ ਦੀ ਸਮਝਦੇ ਆ ਗੱਲ ਤਾਂ ਆਪਦੀ ਸਰਕਾਰ ਦੇ ਉਲਟ ਸਭ ਤੋਂ ਪਹਿਲਾਂ ਧਰਨਾ ਦੇਣਾ ਚਾਹੀਦਾ। ਉਹਦੇ ਕਾਰਨ ਮੈਂ ਤੁਹਾਨੂੰ ਦੱਸਦਾ ਵੀ ਕੀ ਨੇ ਕਿਉਂ, ਕਿਉਂਕਿ ਸਭ ਤੋਂ ਵੱਡੀ ਫੇਲਿਅਰ ਜੇ ਫਾਈਨੈਂਸ਼ੀਅਲ ਹਾਲਾਤ ਨੂੰ ਇੱਥੇ ਲਿਆਉਣ ਦੇ ਸਭ ਤੋਂ ਵੱਡਾ ਕਾਰਨ ਹੈ ਮੌਜੂਦਾ ਸਰਕਾਰ ਦੀ ਨਾਕਾਮੀ, ਉਹਨਾਂ ਦੀ ਫਾਈਨੈਂਸ਼ੀਅਲ ਰਿਸੋਰਸਿਸ ਜੁਟਾਉਣ ਦੇ ਵਿੱਚ ਅਸਫਲਤਾ, ਜੋ ਰਿਸੋਰਸ ਦੇ ਵਿੱਚ ਖੜੋਤ ਆਈ ਹੈ ਜਾਂ ਖੜੋਤ ਵੀ ਕਈ ਏਰੀਆਜ਼ ਦੇ ਵਿੱਚ ਤਾਂ ਜਿਹੜੀ ਹੈ ਪਹਿਲਾਂ ਨਾਲੋਂ ਵੀ ਜਿਹੜੇ ਆਮਦਨ ਹੈ ਉਹ ਘੱਟ ਗਈ ਹੈ। ਸੋ ਉੱਧਰ ਉਹਨਾਂ ਦੀਆਂ ਨਾਕਾਮੀਆਂ ਬਾਰੇ ਉਹਨਾਂ ਨੂੰ ਪੁੱਛਣਾ ਚਾਹੀਦਾ ਅਤੇ ਫਿਰ ਪਹਿਲਾਂ ਆਪਦਾ ਜਿਹੜਾ ਹੈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਸਾਬਕਾ ਅਕਾਲੀ ਸਰਪੰਚ ਦਲਵੀਰ ਸਿੰਘ ਢਿਲਵਾ ਦੇ ਕਤਲ ਮਾਮਲੇ ਵਿੱਚ ਮੁੰਬਈ ਤੋਂ ਗ੍ਰਿਫਤਾਰ ਕੀਤੇ ਇੱਕ ਮੁਲਜ਼ਮ ਅੰਮ੍ਰਿਤਪਾਲ ਸਿੰਘ ਨੂੰ ਅੱਜ ਬਟਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿੱਥੇ ਪੁਲਿਸ ਵੱਲੋਂ ਉਸਦਾ 2 ਦਿਨ ਦਾ ਰਿਮਾਂਡ ਲਿਆ ਗਿਆ। ਜ਼ਿਕਰੇ ਖਾਸ ਹੈ ਕਿ ਪਿਛਲੇ ਦਿਨੀ ਇਹ ਮਾਮਲਾ ਬਹੁਤ ਪੱਖਿਆ ਸੀ, ਅਕਾਲੀ ਵੱਲੋਂ ਧਰਨੇ ਦਿੱਤੇ ਜਾ ਰਹੇ ਸਨ, ਜਦੋਂ ਕਿ ਦੂਜੇ ਪਾਸੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਅਕਾਲੀ ਦਲ ਇਸ ਨੂੰ ਜਾਣ ਬੁੱਝ ਕੇ ਮੁੱਦਾ ਬਣਾ ਰਿਹਾ। ਪਿਛਲੇ ਦਿਨ ਦਲਵੀਰ ਸਿੰਘ ਢਿਲਵਾ ਜਿਸ ਦਾ ਕਤਲ ਹੋਇਆ ਸੀ ਉਸ ਸੰਬੰਧ ਵਿੱਚ ਬਾਈ ਨੇ ਮਨਦੀਪ ਸਿੰਘ ਅਤੇ ਮੇਜਰ ਸਿੰਘ ਅਤੇ ਬਲਵਿੰਦਰ ਸਿੰਘ ਦੇ ਪਰਚਾ ਦਰਜ ਹੋਇਆ ਸੀ। ਉਹਨਾਂ ਜਿਹੜੇ ਉਹਨਾਂ ਵਿੱਚੋਂ ਇੱਕ ਬੰਦਾ ਅੰਮ੍ਰਿਤਪਾਲ ਸੀ ਜਿਹੜਾ ਪਛਾਤੇ ਸੀ, ਉਹਨਾਂ ਵਿੱਚ ਅੰਮ੍ਰਿਤਪਾਲ ਨਾਂ ਦਾ ਇੱਕ ਬੰਦਾ ਅੰਮ੍ਰਿਤਪਾਲ ਸਨ ਆਫ ਹੀਰਾ ਸਿੰਘ, ਉਹਦੀ ਅਸੀਂ ਪਿਛਲੇ ਦਿਨ ਉਹਨੂੰ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਸੀ ਅਤੇ ਰਾਤੀ ਦੇਰ ਰਾਤ ਉਹਨੂੰ ਲਿਆ ਕੇ ਅਸੀਂ ਕੋਰਟ 'ਚ ਪੇਸ਼ ਕੀਤਾ ਸੀ। ਅਦਾਲਤ ਨੇ ਉਸਦਾ 2 ਦਿਨ ਦਾ ਰਿਮਾਂਡ, ਅਸੀਂ ਜਿਹੜੇ ਬਾਕੀ ਆਰੋਪੀ ਨੇ ਉਹਨਾਂ ਵਾਸਤੇ ਅਸੀਂ ਵੱਖ ਵੱਖ ਪਾਰਟੀਆਂ ਜਿਹੜੀਆਂ ਕਿ ਅੰਮ੍ਰਿਤਸਰ, ਦਿੱਲੀ, ਮਹਾਰਾਸ਼ਟਰ ਅਤੇ ਹੋਰ ਏਰੀਏ ਦੇ ਵਿੱਚ ਅਸੀਂ ਕਾਫੀ ਪਾਰਟੀਆਂ ਜਿਹੜੀਆਂ ਭੇਜੀਆਂ ਹੋਈਆਂ ਸਾਡੀਆਂ, ਉਹ ਆਪਣਾ ਆਪਣਾ ਕੰਮ ਕਰ ਰਹੀਆਂ ਹਨ। ਅਸੀਂ ਸਾਨੂੰ ਆਸ ਹੈ ਵੀ ਜਲਦੀ ਤੋਂ ਜਲਦੀ ਸਾਰੇ ਬਾਕੀ ਦੋਸ਼ੀ ਫੜੇ ਜਾਣਗੇ। ਆਪਣੇ ਪਾਕਿਸਤਾਨ ਦੌਰੇ ਤੋਂ ਵਾਪਸ ਭਾਰਤ ਪਹੁੰਚੇ ਡਾਕਟਰ SP ਸਿੰਘ ਓਬਰਾਏ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਬਹੁਤ ਜਲਦ ਗੁਰਦੁਆਰਾ ਦਰਬਾਰ ਸਾਹਿਬ ਕਰਤਾਰਪੁਰ ਵਿਖੇ ਲੰਗਰ ਦੀ ਸਹੂਲਤ ਲਈ ਆਟਾ ਗੁੰਨਣ, ਪੇੜੇ ਕਰਨ ਅਤੇ ਪ੍ਰਸ਼ਾਦੇ ਪਕਾਉਣ ਵਾਲੀ ਦੁਬਈ ਵਿੱਚ ਤਿਆਰ ਹੋਈ ਅਤਿ ਆਧੁਨਿਕ ਸਹੂਲਤਾਂ ਨਾਲ ਲੈਸ ਮਸ਼ੀਨ ਅਤੇ ਬਰਤਨ ਸਾਫ਼ ਕਰਨ ਵਾਲੀ ਮਸ਼ੀਨ ਭੇਜੀ ਜਾਏਗੀ। ਉਹਨਾਂ ਇਹ ਵੀ ਦੱਸਿਆ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਇਹ ਮਸ਼ੀਨਾਂ ਲੰਗਣ ਤੋਂ ਬਾਅਦ ਟਰੱਸਟ ਵੱਲੋਂ ਛੇਤੀ ਹੀ ਨਨਕਾਣਾ ਸਾਹਿਬ ਅਤੇ ਪੰਜਾ ਸਾਹਿਬ ਵਿਖੇ ਵੀ ਇਹ ਮਸ਼ੀਨਾਂ ਦਿੱਤੀਆਂ ਜਾਣਗੀਆਂ। ਡਾਕਟਰ ਓਬਰਾਏ ਨੇ ਦੱਸਿਆ ਕਿ ਇਹਨਾਂ ਮਸ਼ੀਨਾਂ ਨੂੰ ਸਹੀ ਢੰਗ ਨਾਲ ਵਰਤੋਂ ਵਿੱਚ ਲਿਆਉਣ ਲਈ ਟਰੱਸਟ ਵੱਲੋਂ ਆਪਣੇ ਖਰਚ ਤੇ 4 ਵਿਅਕਤੀਆਂ ਨੂੰ ਦੁਬਈ ਲੈ ਕੇ ਟੈਕਨੀਕਲ ਟ੍ਰੇਨਿੰਗ ਵੀ ਦਿੱਤੀ ਜਾਏਗੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਗੁਰੂ ਨਾਨਕ ਚੇਅਰ ਸਥਾਪਿਤ ਕੀਤੀ ਜਾ ਰਹੀ ਹੈ, ਜਿਸ ਅੰਦਰ ਬਣਨ ਵਾਲੇ ਰਿਸਰਚ ਸੈਂਟਰ ਵਿੱਚ ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ, ਉਹਨਾਂ ਦੀਆਂ ਸਿੱਖਿਆਵਾਂ ਅਤੇ ਫਲਸਫੇ ਤੇ ਖੋਜ ਕਰਨ ਦੇ ਨਾਲ ਨਾਲ ਗੁਰਬਾਣੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸਮੇਂ ਸਮੇਂ ਸਿਰ ਸੈਮੀਨਾਰ ਤੇ ਵਿਚਾਰ ਗੋਸ਼ਟੀਆਂ ਵੀ ਕਰਵਾਈਆਂ ਜਾਣਗੀਆਂ। ਉਹਨਾਂ ਦੱਸਿਆ ਕਿ ਟਰੱਸਟ ਵੱਲੋਂ ਇਸ ਕਾਰਜ ਲਈ ਇੱਕ ਨਿਸ਼ਚਿਤ ਰਕਮ ਬੈਂਕ ਅੰਦਰ ਫਿਕਸ ਕਰਵਾ ਦਿੱਤੀ ਜਾਏਗੀ, ਜਿਸ ਦਾ ਸਾਲਾਨਾ ਵਿਆਜ ਜੋ ਕਰੀਬ 35 ਤੋਂ 40 ਲੱਖ ਰੁਪਏ ਬਣੇਗਾ ਉਸ ਨੂੰ ਹੀ ਇਸ ਕਾਰਜ ਤੋਂ ਇਲਾਵਾ ਆਰਥਿਕ ਪੱਖ ਤੋਂ ਕਮਜ਼ੋਰ ਵਰਗ ਦੇ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਦੇਣ ਲਈ ਖਰਚ ਕੀਤਾ ਜਾਏਗਾ। ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਸਾਹਿਬ ਦਾ, ਗਵਰਨਰ ਸਾਹਿਬ ਦਾ, ਕਿ ਜਿਹਨਾਂ ਨੇ ਬਹੁਤ ਅੱਛਾ ਸਾਂਝਾ ਉਪਰਾਲਾ ਕੀਤਾ ਜਿਹੜਾ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਿਆ, ਉਹਦੇ ਵਿੱਚ ਮੈਂ ਇੰਡੀਆ ਗੌਰਮੈਂਟ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਕੋਰੀਡੋਰ 'ਚ ਕਾਫੀ ਪੈਸਾ ਖਰਚ ਕੀਤਾ ਗਿਆ ਔਰ ਸਾਰੀਆਂ ਫੈਸਿਲਿਟੀਜ਼ ਦਿੱਤੀਆਂ ਗਈਆਂ ਨੇ। ਜਦੋਂ 9 ਤਰੀਕ ਨੂੰ ਕੋਰੀਡੋਰ ਖੋਲ੍ਹਿਆ ਗਿਆ ਤਾਂ ਮੈਨੂੰ ਵੀ ਮੌਕਾ ਮਿਲਿਆ, ਮੈਂ ਵੀ ਉਸ ਟਾਈਮ 'ਤੇ ਇੰਡੀਆ ਵੱਲੋਂ ਅਤੇ ਸਰਕਾਰ ਵੱਲੋਂ ਸਾਰਿਆਂ ਵੱਲੋਂ ਅਸੀਂ ਇਕੱਠੇ ਹੋ ਕੇ ਆਏ ਸੀ। ਸੋ ਜਿੰਨਾ ਅਸੀਂ ਧੰਨਵਾਦ ਕਰੀਏ ਉਨਾ ਘੱਟ ਹੈ, ਔਰ ਜਿੰਨਾ ਸਾਨੂੰ ਪਿਆਰ ਮਿਲਿਆ ਇੱਥੇ ਉਹ ਅਸੀਂ ਇੰਨਾ ਮੈਨੂੰ ਮਹਿਸੂਸ ਕੀਤਾ ਅਸੀਂ ਐਕਸਪਲੇਨ ਹੀ ਨਹੀਂ ਕਰ ਸਕਦੇ ਸਾਨੂੰ ਕਿੰਨਾ ਜ਼ਿਆਦਾ ਜਿਹੜਾ ਇਹਨਾਂ ਨੇ ਹੱਥਾਂ 'ਤੇ ਚੁੱਕ ਲਿਆ। ਇੱਕ ਜਿਹੜੀ ਲੰਗਰਾਂ ਦੀ ਸਾਨੂੰ ਥੋੜ੍ਹੀ ਜਿਹੀ ਆਈ ਸੀ ਕਿ ਲੰਗਰ ਮੈਂ ਦੇਖਣਾ ਚਾਹੁੰਦਾ ਸੀ ਕਿ ਕਿਸ ਤਰ੍ਹਾਂ ਬਣਾਏ ਜਾ ਰਹੇ ਨੇ ਇੱਥੇ, ਥੋੜ੍ਹੀ ਜਿਹੀ ਕੰਪਲੇਂਟ ਵੀ ਆਈ ਸੀ ਅਤੇ ਇਸ ਚੀਜ਼ ਨੂੰ ਦੇਖਦੇ ਹੋਇਆਂ, ਕਿਉਂਕਿ ਜੋ ਪ੍ਰਥਾ ਲੰਗਰ ਦੀ ਚੱਲੀ ਆ ਰਹੀ ਹੈ ਉਹ ਸਪੈਸ਼ਲੀ ਸਿੱਖਾਂ ਵਿੱਚ ਹੀ ਹੈ ਮੇਨ ਤਾਂ,
ਸਾਨੂੰ ਪਤਾ ਵੀ ਕਿਸ ਤਰ੍ਹਾਂ ਕਰਨਾ ਹੈ। ਅਤੇ ਇੱਥੇ ਦੇਖਣ 'ਚ ਆਇਆ ਕਿ ਮਸ਼ੀਨਾਂ ਵੀ ਹੈਗੀਆਂ ਇਹਨਾਂ ਕੋਲ, ਲੇਕਿਨ ਮਸ਼ੀਨਾਂ ਕਾਫੀ ਪੁਰਾਤਨ ਹੋ ਚੁੱਕੀਆਂ ਸੀਗੀਆਂ। ਸਰਬੱਤ ਦੇ ਵਾਲਾ ਚੈਰੀਟੇਬਲ ਟਰੱਸਟ ਵੱਲੋਂ ਫਿਰ ਮੈਂ ਗਵਰਨਰ ਸਾਹਿਬ ਨਾਲ ਸਾਡੀ ਮੀਟਿੰਗ ਹੋਈ, ਉਹਨਾਂ ਨੇ ਦੱਸਿਆ ਕਿ ਅਸੀਂ ਆਹ ਚੇਂਜਸ ਕਰਨੇ ਚਾਹੁੰਦੇ ਹਾਂ, ਕੁਛ ਸੁਧਾਰ ਲਿਆਉਣਾ ਚਾਹੁੰਦੇ ਹਾਂ ਕਿ ਜਿਹਦੇ ਨਾਲ ਜਿਹੜਾ ਲੰਗਰ ਦੀ ਜਿਹੜਾ ਬਣ ਵੀ ਅੱਛਾ ਲੰਗਰ ਸਕੇ, ਔਰ ਉਸ ਤੋਂ ਬਾਅਦ ਜਿਹੜੀ ਉਹਦੀ ਕੁਆਲਿਟੀ ਇੰਪਰੂਵ ਅਸੀਂ ਕਰ ਸਕੀਏ। ਫਿਰ ਜਿੰਨੀ ਕੁਆਂਟਿਟੀ 'ਚ ਬਣਨਾ, ਕਿਉਂਕਿ ਉੱਥੇ ਅੱਜ ਹਜ਼ਾਰਾਂ ਬੰਦੇ ਆ ਰਹੇ ਨੇ, ਇੱਥੇ ਲੱਖਾਂ ਬੰਦੇ ਆਉਣੇ ਨੇ, ਸੋ ਉਹਨਾਂ ਨੂੰ ਸਰਵ ਵੀ ਕਰ ਸਕੀਏ। ਉਹਦੇ ਵਾਸਤੇ ਜੋ ਮੈਂ ਸੁਜੈਸਟ ਕੀਤਾ ਸੀ ਕਿ ਸਭ ਤੋਂ ਪਹਿਲਾਂ ਤਾਂ ਆਟਾ ਗੁੰਨਣ ਦੀ ਮਸ਼ੀਨ ਜਿਹੜੀ ਬਹੁਤ ਜ਼ਰੂਰੀ ਚਾਹੀਦੀ ਹੈ ਗੁਰਦੁਆਰਿਆਂ ਵਿੱਚ, ਉਸ ਤੋਂ ਬਾਅਦ ਜਿਹੜੇ ਪੇੜੇ ਜਿਹੜੇ ਆਟੋਮੈਟਿਕ ਬਣਨੇ ਚਾਹੀਦੇ ਆ। ਸੋ ਇਹ ਫੈਸਿਲਿਟੀ ਜਿਹੜੀ ਸਾਰੀਆਂ ਅਸੀਂ ਮੈਂ ਰਿਕੁਐਸਟ ਕੀਤੀ ਸੀ ਕਿ ਅਗਰ ਇਹ ਸੇਵਾ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੂੰ ਸਾਨੂੰ ਦੇ ਦਿੱਤੀ ਜਾਵੇ, ਤਾਂ ਅਸੀਂ ਸਭ ਤੋਂ ਪਹਿਲਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਜਿਹੜਾ ਇੱਥੇ ਅਸੀਂ ਸ਼ੁਰੂ ਕਰੀ ਜਾਂਦੇ ਹਾਂ। ਸੋ ਇੱਥੇ ਵੀ ਮੈਂ ਰਿਕੁਐਸਟ ਕੀਤੀ ਗਵਰਨਰ ਸਾਹਿਬ ਨੂੰ ਕਿ ਤੁਸੀਂ ਚਾਂਸਲਰ ਹੈਗੇ ਹੋ, ਤੁਸੀਂ ਆਪਣੇ ਗੱਲਬਾਤ ਕਰਕੇ, ਸੋ ਇਹ ਸੇਵਾ ਬੇਸ਼ੱਕ ਸਾਨੂੰ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਨੂੰ ਦੇ ਦਿਓ, ਅਤੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਚੇਅਰ ਹੈਗੀ ਹੈ ਇੱਥੇ ਪੰਜਾਬ ਯੂਨੀਵਰਸਿਟੀ ਵਿੱਚ ਜਿਹੜੀ, ਉਹ ਅਸੀਂ ਸਥਾਪਿਤ ਕਰਨ ਲਈ ਮੈਂ ਕਿਹਾ ਉਹਨਾਂ ਨੂੰ, ਅਤੇ ਵਰਬੜੀ ਉਹਨਾਂ ਨੇ ਹਾਂ ਕੀਤੀ ਹੈ। ਅੱਗੇ ਸਾਡੀ ਮੀਟਿੰਗ ਹੈ ਅੱਜ, ਉਸ ਤੋਂ ਬਾਅਦ ਜਿਹੜਾ ਇਹ ਵੀ ਫਾਈਨਲ ਕਰ ਦਿੱਤਾ ਜਾਏ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਲੈਕਟ੍ਰੋਨਿਕਸ ਅਤੇ ਕਮਿਊਨੀਕੇਸ਼ਨ ਇੰਜੀਨੀਅਰਿੰਗ ਵਿਭਾਗ ਵੱਲੋਂ ਤਕਨੀਕੀ ਅਤੇ ਕਲਚਰ ਪ੍ਰੋਗਰਾਮ ਕ੍ਰਿਸਪਲ ਏਸ਼ੀਆ 2019 ਦੌਰਾਨ ਵੱਖ ਵੱਖ ਕੋਆਰਡੀਨੇਟਰਾਂ ਵੱਲੋਂ ਨਿਭਾਈ ਗਈ ਸ਼ਾਨਦਾਰ ਕਾਰਗੁਜ਼ਾਰੀ ਲਈ ਸਨਮਾਨ ਸਮਾਰੋਹ ਕੀਤਾ ਗਿਆ। ਇਸ ਪ੍ਰੋਗਰਾਮ ਦੇ ਆਰੰਭ ਵਿੱਚ ਕ੍ਰਿਸਪਲ ਏਸ਼ੀਆ 2019 ਦੇ ਕਨਵੀਨਰ ਡਾਕਟਰ ਸਿਮਰਨਜੀਤ ਸਿੰਘ ਵੱਲੋਂ ਇਸ ਪ੍ਰੋਗਰਾਮ ਦੌਰਾਨ ਮਹਿਸੂਸ ਕੀਤੇ ਤਜਰਬੇ ਸਾਂਝੇ ਕੀਤੇ ਗਏ। ਇਸ ਮੌਕੇ ਤੇ ਵੱਖ ਵੱਖ ਕੋਆਰਡੀਨੇਟਰਾਂ ਵੱਲੋਂ ਵੀ ਆਪਣੇ ਵੱਲੋਂ ਨਿਭਾਈਆਂ ਗਈਆਂ ਜ਼ਿੰਮੇਵਾਰੀਆਂ ਸਬੰਧੀ ਸਾਂਝ ਪਾਈ ਗਈ। ਇਸ ਮੌਕੇ ਤੇ ਡਾਕਟਰ ਹਰਜਿੰਦਰ ਸਿੰਘ ਨੇ ਪ੍ਰੋਗਰਾਮ ਨੂੰ ਹੋਰ ਸਾਰੂ ਢੰਗ ਨਾਲ ਨੇਪਰੇ ਚਾੜਨ ਸਬੰਧੀ ਸੁਝਾਅ ਪੇਸ਼ ਕੀਤੇ ਅਤੇ ਅਗਲੇ ਸਾਲ ਕ੍ਰਿਸਪਲ ਏਸ਼ੀਆ 2020 ਜੋ ਕਿ ਮੈਕਨੀਕਲ ਵਿਭਾਗ ਵੱਲੋਂ ਕਰਵਾਇਆ ਜਾਣਾ ਹੈ ਨੂੰ ਪੂਰਨ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਤੇ ਵੱਖ ਵੱਖ ਵਿਭਾਗਾਂ ਦੇ ਮੁਖੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਤੇ ਬੋਲਦਿਆਂ ਵਿਭਾਗ ਦੇ ਮੁਖੀ ਡਾਕਟਰ ਮਨਜੀਤ ਸਿੰਘ ਬੰਬਰਾ ਵੱਲੋਂ ਡਾਕਟਰ ਸਿਮਰਨਜੀਤ ਸਿੰਘ ਅਤੇ ਡਾਕਟਰ ਰਣਜੀਤ ਕੌਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਅਸੀਂ ਅੱਜ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਡਿਪਾਰਟਮੈਂਟ ਵੱਲੋਂ ਕੀਤਾ ਗਿਆ ਜਿਹੜਾ ਕ੍ਰਿਸਪਲ ਏਸ਼ੀਆ 2019 ਉਹਦੇ ਬਾਰੇ ਜਿਹੜੇ ਥੈਂਕਸ ਗਿਵਿੰਗ ਪ੍ਰੋਗਰਾਮ ਰੱਖਿਆ ਸੀ, ਇਹਦੇ ਵਿੱਚ ਜਿਹੜੇ ਮੇਨ ਕੋਆਰਡੀਨੇਟਰ ਨੇ ਸਾਡੇ ਡਾਕਟਰ ਸਿਮਰਨਜੀਤ ਸਿੰਘ ਅਤੇ ਉਹਨਾਂ ਦੇ ਨਾਲ ਜਿਹੜੀ ਲੱਗੀ ਹੋਈ ਟੀਮ ਸੀਗੀ ਕੋਆਰਡੀਨੇਟਰਸ ਨੇ ਉਹਨਾਂ ਸਾਰਿਆਂ ਨੂੰ ਅਸੀਂ ਸਨਮਾਨਿਤ ਕੀਤਾ। ਅਤੇ ਇੱਦਾਂ ਦਾ ਜਿਹੜਾ ਕ੍ਰਿਸਪਲ ਏਸ਼ੀਆ ਇਹ ਅਸੀਂ ਉਮੀਦ ਕਰਦੇ ਹਾਂ ਆਉਂਦੇ ਸਾਲਾਂ 'ਚ ਵੀ ਅਸੀਂ ਕਰਾਵਾਂਗੇ, ਅਤੇ ਇੱਦਾਂ ਇਹਦੀ ਸਕਸੈਸ ਨੂੰ ਦੇਖਦੇ ਹੋਏ ਅਸੀਂ ਸਾਰਿਆਂ ਨੇ ਇਸ ਨੂੰ ਜਿਹੜਾ ਹੈਗਾ ਰਿਕਮੈਂਡ ਕੀਤਾ ਅਸੀਂ, ਅਤੇ ਸਾਰੇ ਹੀ ਇਸ ਦੀ ਵਧਾਈ ਦੇ ਪਾਤਰ ਨੇ, ਕਾਂਗਰੈਟਸ ਕਿਹਾ ਉਹਨਾਂ ਨੇ ਇਲੈਕਟ੍ਰੋਨਿਕਸ ਡਿਪਾਰਟਮੈਂਟ ਨੂੰ। ਅਤੇ ਅਸੀਂ ਵੀ ਉਮੀਦ ਕਰਦੇ ਹਾਂ ਵੀ ਆਉਂਦੇ ਸਾਲਾਂ ਦੇ ਵਿੱਚ ਇੱਦਾਂ ਦੇ ਫੰਕਸ਼ਨ ਜਿਹੜੇ ਨੇ ਉਹ ਬਾਕੀ ਦੇ ਡਿਪਾਰਟਮੈਂਟ ਵੀ ਕਰਾਉਣਗੇ। ਅੰਮ੍ਰਿਤਸਰ ਪੁਲਿਸ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਲੁੱਟਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ 3 ਦੋਸ਼ੀ ਕਾਬੂ ਕੀਤੇ ਗਏ ਨੇ। ਪੁਲਿਸ ਮੁਤਾਬਕ ਮੁਲਜ਼ਮ ਹੁਣ ਤੱਕ 20 ਤੋਂ ਜ਼ਿਆਦਾ ਸ਼ਰਧਾਲੂਆਂ ਨੂੰ ਲੁੱਟ ਚੁੱਕੇ ਨੇ, ਜਿਨ੍ਹਾਂ ਖਿਲਾਫ਼ ਕਾਰਵਾਈ ਕੀਤੀ ਜਾ ਰਹੀ ਸੀ। ਪੁਲਿਸ ਮੁਤਾਬਕ ਮੁਲਜ਼ਮ ਜ਼ਿਆਦਾਤਰ NRIs ਨੂੰ ਨਿਸ਼ਾਨਾ ਬਣਾਉਂਦੇ ਸਨ। ਚੜਿਤਾ ਟਾਈਮ ਟੀਵੀ ਦੇ ਉੱਘੇ ਐਂਕਰ ਅਤੇ ਜਰਨਲਿਸਟ ਰਣਬੀਰ ਸਿੰਘ ਸੰਧੂ ਦੀ ਮਾਤਾ ਗੁਰਦੀਪ ਕੌਰ ਦੇ ਨਮਿਤ ਵਾਰ ਦਾ ਭੋਗ ਤੇ ਅੰਤਿਮ ਅਰਦਾਸ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਹਾਦਰਗੜ੍ਹ ਵਿਖੇ ਹੋਈ। ਇਸ ਮੌਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਟਿਆਲਾ ਤੋਂ ਸੰਸਦ ਮੈਂਬਰ ਮਹਾਰਾਣੀ ਪਨੀਤ ਕੌਰ, ਪਟਿਆਲਾ ਦੇ ਮੇਅਰ ਸੰਜੀਵ ਬਿੱਟੂ, PRTC ਦੇ ਚੇਅਰਮੈਨ KK ਸ਼ਰਮਾ, AIG ਕ੍ਰਾਈਮ ਰਣਬੀਰ ਸਿੰਘ ਸੈਣੀ, ਕਨੌਰ ਦੇ ਸਾਬਕਾ ਵਿਧਾਇਕ ਅਜੈਬ ਸਿੰਘ ਮੁਕਮੈਲਪੁਰ ਦੀ ਧਰਮਪਤਨੀ ਹਰਪ੍ਰੀਤ ਕੌਰ ਮੁਕਮੈਲਪੁਰ, ਨਿਰਮਲ ਸਿੰਘ ਨਰੜੂ, ਅਦਾਲਤ ਚੜ੍ਹਦੀਕਲਾ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ, ਮੈਡਮ ਜਸਵਿੰਦਰ ਕੌਰ ਦਰਦੀ, ਚੜ੍ਹਦੀਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਤਬੀਰ ਸਿੰਘ ਦਰਦੀ, ਜਤਿੰਦਰਪਾਲ ਸਿੰਘ, ਅੰਮ੍ਰਿਤਪਾਲ ਸਿੰਘ, ਚੈਨਲ ਹੈੱਡ ਸਾਹਿਬ ਸਿੰਘ, ਹਰਵਿੰਦਰ ਸਿੰਘ ਹਰਪਾਲਪੁਰ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਗੁਰਜੀਤ ਹੈਨਰੀ, ਹਰਵਿੰਦਰ ਸਿੰਘ ਕਾਮੀ ਕਲਾਂ, ਅਮਰਜੀਤ ਸਿੰਘ ਵੜੈਚ, ਆਲ ਇੰਡੀਆ ਰੇਡੀਓ ਪਟਿਆਲਾ ਤੋਂ ਇਲਾਵਾ ਬਹੁਤ ਸਾਰੇ ਨਿੱਜੀ ਚੈਨਲਾਂ PTC ਚੜ੍ਹਦੀਕਲਾ ਟਾਈਮ ਟੀਵੀ, ਜੋਸ਼ ਤੜਕਾ ਤੇ ਉੱਘੇ ਪੱਤਰਕਾਰਾਂ ਨੇ ਵੀ ਹਾਜ਼ਰੀ ਭਰੀ। ਇਸ ਮੌਕੇ ਅਦਾਲਤ ਚੜ੍ਹਦੀਕਲਾ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਮਾਤਾ ਗੁਰਦੀਪ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਕਿਹਾ ਕਿ ਉਹ ਗੁਰਸਿੱਖੀ ਜੀਵਨ ਦੇ ਤਾਰਨੀ ਸਨ ਅਤੇ ਉਹਨਾਂ ਨੇ ਇਸੇ ਦੀ ਗੁੜਤੀ ਆਪਣੇ ਬੱਚਿਆਂ ਨੂੰ ਵੀ ਦਿੱਤੀ ਜੋ ਅੱਜ ਵੱਖ ਵੱਖ ਖੇਤਰਾਂ ਵਿੱਚ ਨਾਮ ਨਾ ਖੱਟ ਰਹੇ ਨੇ। ਇਸ ਮੌਕੇ ਅਦਾਲਤ ਚੜ੍ਹਦੀਕਲਾ ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਦਰਦੀ ਅਤੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਸ਼ੋਕ ਸੁਨੇਹੇ ਭੇਜੇ। ਨਰਦੇਵ ਸਿੰਘ ਆਕੜੀ ਨੇ ਸਟੇਜ ਕਤਰ ਦੀ ਸੇਵਾ ਨਿਭਾਈ। ਅੰਤਿਮ ਅਰਦਾਸ ਵਿੱਚ ਉੱਘੀਆਂ ਸ਼ਖਸੀਅਤਾਂ, ਧਾਰਮਿਕ ਆਗੂ, ਸਮਾਜ ਸੇਵੀਆਂ ਨੇ ਮਾਤਾ ਗੁਰਦੀਪ ਕੌਰ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਰਣਬੀਰ ਸੰਧੂ, ਸਤਬੀਰ ਸੰਧੂ, ਹਰਬੀਰ ਸੰਧੂ ਨੇ ਆਏ ਪਤਵੰਦਿਆਂ ਦਾ ਧੰਨਵਾਦ ਕੀਤਾ। ਸ਼ਹੀਦਾਂ ਦੇ ਸਰਤਾਜ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਪਵਿੱਤਰ ਚਰਨ ਛੋਹ ਅਸਥਾਨ ਹੈ ਅਤੇ ਅਸੀਂ ਸਾਰੇ ਇੱਕ ਸੰਗਤ ਦੀ ਸਿਰਜਣਾ ਕਰਕੇ ਸਰਦਾਰ ਰਾਜਵਿੰਦਰ ਸਿੰਘ ਜੀ ਦੀ ਅਰਦੰਗੀ, ਧਰਮ ਪਤਨੀ ਸਰਦਾਰਨੀ ਗੁਰਦੀਪ ਕੌਰ ਅਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ
ਸਰਦਾਰ ਰਣਵੀਰ ਸਿੰਘ ਸੰਧੂ ਦੇ ਪੂਜਨੀਕ ਮਾਤਾ ਜੀ ਨੂੰ ਅੰਤਿਮ ਅਰਦਾਸ ਕਰਕੇ ਸਤਿਗੁਰੂ ਦੇ ਚਰਨ ਸਨ ਨਿਵਾਸ ਵਿੱਚ ਬੇਨਤੀ ਕਰਨ ਲਈ ਇਸ ਸੰਗਤ ਦੇ ਰੂਪ ਵਿੱਚ ਇਕੱਠੇ ਹੋਏ ਹਾਂ। ਗੁਰੂ ਕੀ ਸਾਧ ਸੰਗਤ, ਗੁਰੂ ਨਾਨਕ ਦਾ ਧਰਮ ਇੱਕ ਬਖਸ਼ਿਸ਼ ਦਾ ਧਰਮ ਹੈ ਅਤੇ ਹਰ ਗੁਰੂ ਨਾਨਕ ਦਾ ਸਿੱਖ ਉਸ ਬਖਸ਼ਿਸ਼ ਦਾ ਮਾਲਕ ਹੈ। ਉਸ ਬਖਸ਼ਿਸ਼ ਵਿੱਚ ਕਿਆ ਸ਼ਕਤੀ ਹੈ, ਉਸ ਬਖਸ਼ਿਸ਼ ਵਿੱਚ ਜੋ ਗੁਰੂ ਨਾਨਕ ਪਾਤਸ਼ਾਹ ਦੇ ਦਰੋਂ ਘਰੋਂ ਰੱਬੀ ਦਾਤਾਂ ਗੁਰੂ ਨਾਨਕ ਦੇ ਸਿੱਖਾਂ ਨੂੰ ਮਿਲੀਆਂ ਹਨ, ਉਹਨਾਂ ਨੂੰ ਅੱਜ ਆਪਣੇ ਮਨ ਮੰਦਰ ਵਿੱਚ ਝਾਤੀ ਮਾਰ ਕੇ ਸਾਨੂੰ ਦੇਖਣ ਦੀ ਲੋੜ ਹੈ। ਸੰਸਾਰ ਵਿੱਚ ਕੋਈ ਐਸਾ ਧਰਮ ਨਹੀਂ ਹੋਏਗਾ, ਸੰਸਾਰ ਵਿੱਚ ਕੋਈ ਐਸਾ ਗੁਰੂ ਨਹੀਂ ਹੋਏਗਾ ਜੋ ਆਪਣੇ ਸਿੱਖਾਂ ਨੂੰ ਬੇਗਮਪੁਰੇ ਦਾ ਵਾਸੀ ਬਣਾਉਂਦਾ ਹੋਏ। ਕੈਸਾ ਬੇਗਮਪੁਰਾ ਹੈ, ਬੇਗਮਪੁਰਾ ਸ਼ਹਿਰ ਕੋ ਨਾਓਂ, ਕਿੱਥੇ ਗਈ ਸਾਡੀ ਮਾਤਾ ਗੁਰਦੀਪ ਕੌਰ? ਮਾਤਾ ਗਈ ਬੇਗਮਪੁਰੇ ਵਿੱਚ, ਉਸ ਬੇਗਮਪੁਰੇ ਵਿੱਚ ਜਿੱਥੇ ਕੋ ਦੁੱਖ ਨਹੀਂ ਹੈ, ਜਿੱਥੇ ਕੋ ਡਰ ਨਹੀਂ ਹੈ, ਜਿੱਥੇ ਕੋ ਟੈਕਸ ਨਹੀਂ ਹੈ। ਇਹ ਬੇਗਮਪੁਰਾ ਸ਼ਹਿਰ ਕੋ ਨਾਓਂ, ਦੁੱਖ ਅੰਦੋ ਨਹੀਂ ਤੈ ਠਾਓਂ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਦਾ ਨਾ ਤਰਸ ਚਵਾਲ। ਮੈਨੂੰ ਪਤਾ ਲੱਗ ਗਿਆ ਹੈ ਅਤੇ ਜੇ ਸਾਨੂੰ ਇਹ ਸਮਝ ਆ ਜਾਏ ਕਿ ਵਾਹਿਗੁਰੂ ਨੇ ਤਾਂ ਸਾਨੂੰ ਅਮਰ ਪਦਵੀ ਦਿੱਤੀ ਹੈ, ਸਾਨੂੰ ਚਰਨਜੀਵਤਾ ਦਿੱਤੀ ਹੈ, ਤਾਂ ਹਮੇਸ਼ਾ ਹਮੇਸ਼ਾ ਮਾਤਾ ਗੁਰਦੀਪ ਕੌਰ ਦੀ ਯਾਦ ਸਾਨੂੰ ਸ਼ਕਤੀ ਦਿੰਦੀ ਰਹੇਗੀ, ਸਾਨੂੰ ਪ੍ਰੇਰਨਾ ਦਿੰਦੀ ਰਹੇਗੀ ਕਿ ਅਸੀਂ ਵੀ ਵਾਹਿਗੁਰੂ ਦੇ ਨਾਮ ਦਾ ਸਿਮਰਨ, ਗੁਰਬਾਣੀ ਦੇ ਪਾਠ ਅਤੇ ਸੇਵਾ ਦੀ ਇਸ ਪ੍ਰਪਾਟੀ ਨੂੰ ਜ਼ਿੰਦਾ ਰੱਖੀਏ ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਵਿਰਾਸਤ ਵਿੱਚ ਦਿੱਤੀ ਸੀ। ਫਿਲਹਾਲ ਖਬਰਾਂ ਦੇ ਇਸ ਬੁਲੇਟਿਨ 'ਚ ਇੰਨਾ ਹੀ। ਦੇਸ਼ ਉਹਨਾਂ ਦੀ ਬਾਕੀ ਗਤੀਵਿਧੀਆਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ 'ਤੇ। ਧੰਨਵਾਦ।